ਸਤਿ ਸ਼੍ਰੀ ਅਕਾਲ, ਵੈਲਕਮ ਕਰਦੇ ਹਾਂ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਜਸ ਪੰਜਾਬੀ ਜਸ ਲਾਈਵ। ਮੇਰਾ ਨਾਮ ਹੈ ਅੰਜਨਾ ਪ੍ਰਾਸ਼ਰ ਐਂਡ ਦੋਸਤੋ ਹਰ ਥਰਸਡੇ ਦੀ ਤਰ੍ਹਾਂ ਅੱਜ ਵੀ ਅਸੀਂ ਸਾਡੇ ਸਾਹਮਣੇ ਹਾਜ਼ਰ ਹਾਂ ਡਾਕਟਰ ਚੌਧਰੀ ਦੇ ਨਾਲ, ਜਿਹੜੇ ਕਿ ਹੋਮਿਓਪੈਥੀ ਹਰਬਲ ਤੋਂ ਇਸ ਕਮਿਊਨਿਟੀ ਨੂੰ ਸਰਵ ਕਰਦੇ ਨੇ। ਐਂਡ ਇਸ ਪ੍ਰੋਗਰਾਮ ਇਹ ਲਾਈਵ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਸਾਨੂੰ ਕਾਲ ਕਰਕੇ ਤੁਹਾਡੇ ਕੋਈ ਵੀ ਸਵਾਲ ਨੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹੁਣ ਤੁਸੀਂ ਪੁੱਛ ਸਕਦੇ ਹੋ। ਇਹ ਪ੍ਰੋਗਰਾਮ ਦੋਸਤੋ ਜਸ ਪੰਜਾਬੀ YouTube ਤੇ ਵੀ ਲਾਈਵ ਚੱਲ ਰਿਹਾ ਹੈਗਾ, ਉੱਥੇ ਵੀ ਤੁਸੀਂ ਆਪਣੇ ਕਮੈਂਟਸ ਜਾਂ ਕੁਐਸਚਨ ਪੋਸਟ ਕਰ ਸਕਦੇ ਹੈਗੇ ਹੋ। ਐਂਡ ਆਫ ਕੋਰਸ ਅਸੀਂ ਫਿਰ ਡਾਕਟਰ ਚੌਧਰੀ ਜੀ ਦੇ ਨਾਲ ਡਿਸਕਸ ਵੀ ਕਰਾਂਗੇ। ਹਮੇਸ਼ਾ ਦੀ ਤਰ੍ਹਾਂ ਆइए स्वागत करते हैं डॉक्टर चौधरी जी। सत श्री अकाल, अस्सलाम वालेकुम। सत श्री अकाल, अस्सलाम वालेकुम। ਕੀ ਹਾਲ ਹੈ? ਬਹੁਤ ਬਿਲਕੁਲ ਠੀਕ, ਬਹੁਤ ਬਹੁਤ ਵੈਲਕਮ ਇਸ ਪ੍ਰੋਗਰਾਮ ਦੇ ਵਿੱਚ। ਹਰ ਥਰਸਡੇ ਦੀ ਤਰ੍ਹਾਂ ਅਸੀਂ ਇਸ ਪ੍ਰੋਗਰਾਮ ਨੂੰ ਲਾਈਵ ਲੈ ਕੇ ਆਉਂਦੇ ਹੈਗੇ ਆ ਸਾਡੇ ਖਾਸ ਜਸ ਪੰਜਾਬੀ ਵਿਊਅਰਸ ਦੇ ਲਈ। ਜੀ ਜੀ ਜ਼ਰੂਰ ਡਾਕਟਰ ਚੌਧਰੀ, ਕਿਉਂ ਨਾ ਅਸੀਂ ਸ਼ੁਰੂਆਤ ਕਰਦੇ ਹੈਗੇ ਆ ਅੱਜ ਇੱਕ ਖਾਸ ਟੌਪਿਕ ਤੋਂ, ਜਿਹੜੇ ਕਿ ਆਟੋ ਇਮਿਊਨ ਦੇ ਬਾਰੇ। ਜੀ, ਆਟੋ ਇਮਿਊਨ ਇੱਕ ਇਹੋ ਜਿਹੀ ਬਿਮਾਰੀ ਤਾਂ ਨਹੀਂ ਮੈਂ ਕਹਿ ਸਕਦੀ ਹਾਂ, ਪਰ ਡੈਫੀਸ਼ੀਐਂਸੀ ਆਪਾਂ ਕਹਿ ਸਕਦੇ ਹੈਗੇ ਆ, ਜਿਹਦੇ ਵਿੱਚ ਬਹੁਤ ਜੇ ਬੰਦਾ ਬਿਮਾਰ ਵੀ ਹੋ ਜਾਂਦਾ ਹੈਗਾ, ਉਹਨਾਂ ਦਾ ਇਮਿਊਨ ਸਿਸਟਮ ਨਹੀਂ ਠੀਕ ਹੈਗਾ, ਤੇ ਜ਼ਿਆਦਾਤਰ ਫਿਰ ਪ੍ਰੋਬਲਮ ਇਹ ਹੋ ਜਾਂਦੀ ਕਿ ਸਟੀਰੋਇਡਸ ਤੇ ਬਹੁਤ ਡਿਪੈਂਡੈਂਟ ਹੋ ਜਾਂਦੇ। ਜੀ ਬਿਲਕੁਲ। ਹੁਣ ਤੁਸੀਂ ਹਮੇਸ਼ਾ ਕਹਿੰਦੇ ਹੋ, ਸਾਨੂੰ ਵੀ ਪਤਾ ਹੈਗਾ ਕਿ ਕੋਈ ਵੀ ਦਵਾਈ ਤੇ ਇੰਨਾ ਡਿਪੈਂਡ ਹੋਣਾ ਚੰਗਾ ਨਹੀਂ ਹੈਗਾ। ਬਿਲਕੁਲ, ਹਾਂਜੀ। ਉਹਦੇ ਬਾਰੇ ਥੋੜਾ ਸਾਨੂੰ ਹਾਈਲਾਈਟ ਦੱਸੋ। ਜੀ, ਬਹੁਤ ਅੱਛਾ ਤੁਸੀਂ ਕੁਐਸਚਨ ਕੀਤਾ ਔਰ ਇਹ ਬਹੁਤ ਹੀ ਕਾਮਨ ਪ੍ਰੋਬਲਮ ਹੈ। ਜੀ, ਬਹੁਤ ਲੋਕਾਂ ਨੂੰ ਮਤਲਬ ਇਸ ਤਰ੍ਹਾਂ ਦੀਆਂ ਪ੍ਰੋਬਲਮ ਹੁੰਦੀਆਂ ਨੇ। ਆਟੋ ਇਮਿਊਨ ਜਿਹੜਾ ਤੁਹਾਡਾ ਇਮਿਊਨ ਸਿਸਟਮ ਬਹੁਤ ਜ਼ਿਆਦਾ ਕੰਮ ਕਰਦਾ ਹੈ, ਮਤਲਬ ਓਵਰ ਐਕਟਿਵ ਇਮਿਊਨ ਸਿਸਟਮ, ਉਹਦੇ 'ਚ ਪ੍ਰੋਬਲਮ ਆਉਂਦੇ ਹੈ। ਐਜ਼ਮਾ ਹੋ ਜਾਂਦਾ ਹੈ, ਜੋੜਾਂ ਦੇ ਦਰਦ ਹੁੰਦੇ ਹੈ, ਸਕਿਨ ਪ੍ਰੋਬਲਮਸ ਹੁੰਦੇ ਹੈ, ਜਿਹਦੇ ਵਿੱਚ ਸੋਰਾਇਸਿਸ, ਐਗਜ਼ੀਮਾ, ਔਰ ਉਸ ਤੋਂ ਇਲਾਵਾ ਤੁਹਾਨੂੰ ਔਰਤਾਂ ਵਿੱਚ ਜਿਹੜਾ ਓਵਰੀਜ਼ ਵਿੱਚ ਅਗਰ ਇਨਫਲੇਮੇਸ਼ਨ ਹੋ ਜਾਂਦੀ ਹੈ, PCOS ਹੁੰਦਾ ਹੈ, ਅਤੇ ਡਾਕਟਰ ਜਿਹੜੇ ਹੈ ਉਹਦਾ ਇਲਾਜ ਜਿਹੜਾ ਜ਼ਿਆਦਾਤਰ ਕਰਦੇ ਆ ਸਟੀਰੋਇਡ ਨਾਲ। ਔਰ ਜਿਹੜਾ ਕਿ ਉਹਨਾਂ ਕੋਲ ਇਲਾਜ ਹੈ, ਲੇਕਿਨ ਉਹਦਾ ਸਾਈਡ ਇਫੈਕਟ ਆਫ ਦਵਾਈ, ਮਤਲਬ ਬਿਮਾਰੀ ਜਿਹੜੀ ਪਹਿਲੀ ਬਿਮਾਰੀ ਉਸ ਤੋਂ ਜ਼ਿਆਦਾ ਨੇ ਸਾਈਡ ਇਫੈਕਟਸ। ਅੱਛਾ, ਅਤੇ ਉਹਦਾ ਤਰੀਕੇਕਾਰ ਕੀ ਹੁੰਦਾ ਕਿ ਹੋਮਿਓਪੈਥਿਕ ਹਰਬਲ ਜਿਹੜੀ ਅਸੀਂ ਦਵਾਈ ਰੈਕਮੈਂਡ ਕਰਨੇ ਆ, ਉਹਦੇ ਨਾਲ ਕੀ ਹੋਏਗਾ ਕਿ ਤੁਹਾਡਾ ਇਮਿਊਨ ਸਿਸਟਮ ਸਹੀ ਹੋਣਾ ਸ਼ੁਰੂ ਹੋਏਗਾ, ਐਂਡ ਦੈਨ ਸਲੋਲੀ ਯੂ ਕੈਨ ਟੇਪਰ ਆਫ ਦ ਸਟੀਰੋਇਡ ਜਿਹੜੇ ਡਾਕਟਰ ਤੁਹਾਨੂੰ ਦੇ ਰਹੇ ਆ। ਉਸ ਤੋਂ ਇਲਾਵਾ ਅਗਰ ਉਹਨਾਂ ਨੂੰ ਹੋਰ, ਜਿਸ ਤਰ੍ਹਾਂ ਜੋੜਾਂ ਦਾ ਦਰਦ ਹੈ, ਉਹਦੇ 'ਚ ਜੋੜਾਂ ਦੇ ਦਰਦ ਵਿੱਚ ਮਤਲਬ ਜੋੜਾਂ 'ਚ ਇਨਫਲੇਮੇਸ਼ਨ ਹੈ, ਜਾਂ ਸਕਿਨ 'ਤੇ ਇਨਫਲੇਮੇਸ਼ਨ ਹੋ ਜਾਂਦੀ ਹੈ, ਉਹਦੇ ਨਾਲ ਸੋਰਾਇਸਿਸ ਜਾਂ ਐਗਜ਼ੀਮਾ ਹੁੰਦਾ, ਅਤੇ ਇਹਨਾਂ ਚੀਜ਼ਾਂ ਵਾਸਤੇ ਹੋਮਿਓਪੈਥਿਕ ਦਾ ਜਿਹੜਾ, ਕਿਉਂਕਿ ਇਹ ਇਮਿਊਨ ਨੂੰ ਮਤਲਬ ਸਹੀ ਕਰਦੀ ਹੈ ਹੋਮਿਓਪੈਥਿਕ ਦਵਾਈ, ਕਿਉਂਕਿ ਸਾਡੀ ਬਾਡੀ 'ਚ ਹੀਲਿੰਗ ਪਾਵਰ ਹੁੰਦੀਆਂ ਨੇ। ਅਗਰ ਉਹ ਹੀਲਿੰਗ ਪਾਵਰ ਬਹੁਤ ਜ਼ਿਆਦਾ ਹੋ ਜਾਏ ਤਾਂ ਵੀ ਪ੍ਰੋਬਲਮ ਹੁੰਦਾ, ਔਰ ਅਗਰ ਉਹ ਬਹੁਤ ਲੋ ਹੋਵੇ ਤਾਂ ਤਾਂ ਵੀ ਤੁਹਾਨੂੰ ਬਹੁਤ ਸਾਰੇ ਇਨਫੈਕਸ਼ਨ ਸ਼ੁਰੂ ਹੋ ਜਾਂਦੇ ਆ। ਅਤੇ ਇਸ ਵਾਸਤੇ ਬਹੁਤ ਸਾਰੀ ਜਿਹੜੀਆਂ ਲੇਡੀਜ਼ ਨੇ, ਕੁੜੀਆਂ ਨੇ, ਟੀਨਏਜਰ, ਉਹਨਾਂ ਨੂੰ ਇਹ PCOS ਦਾ ਬਹੁਤ ਜ਼ਿਆਦਾ ਪ੍ਰੋਬਲਮ ਹੈ, ਔਰ ਉਹਦੇ ਨਾਲ ਉਹਨਾਂ ਦਾ ਜਿਹੜਾ ਉਹ ਵੇਟ ਵਗੈਰਾ ਬਹੁਤ ਵੱਧਦਾ ਹੈ। ਪੀਰੀਅਡ ਵਗੈਰਾ ਸਹੀ ਨਾ ਆਉਂਦੇ ਹੋਣ ਅਤੇ ਉਹਨਾਂ ਨੂੰ ਅਗਰ ਵੇਟ ਵੱਧ ਜਾਏਗਾ ਤਾਂ ਫਿਰ ਪ੍ਰੈਗਨੈਂਸੀ 'ਚ ਵੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ। ਅਤੇ ਔਰ ਉਹ ਬਰਥ ਕੰਟਰੋਲ ਪਿਲਸ ਯੂਜਲੀ ਡਾਕਟਰ ਦਿੰਦੇ ਆ, ਉਹਨਾਂ ਨੂੰ ਰੈਕਮੈਂਡ ਕਰਦੇ ਆ। ਅਤੇ ਅਗਰ ਇਸ ਤਰ੍ਹਾਂ ਦੇ ਲੋਕ ਜਿਹੜੇ ਹੈ ਨੇ, ਉਹਨਾਂ ਨੂੰ ਹਰਬਲ ਔਰ ਹੋਮਿਓਪੈਥਿਕ ਵਿੱਚ ਉਹਨਾਂ ਨੂੰ ਕਾਫੀ ਮਤਲਬ ਫਾਇਦਾ ਹੋ ਸਕਦਾ। ਓਕੇ, ਸੋ ਡਾਕਟਰ ਚੌਧਰੀ, ਜਿਸ ਤਰ੍ਹਾਂ ਕਿ ਤੁਸੀਂ ਆਟੋ ਇਮਿਊਨ ਦੇ ਬਾਰੇ ਗੱਲ ਕੀਤੀ ਹੈਗੀ ਆ, ਆਟੋ ਇਮਿਊਨ ਜਿਹੜਾ ਹੈਗਾ ਆਪਣੀ ਇਮਿਊਨ ਸਿਸਟਮ, ਉਹ ਮਤਲਬ ਕਿ ਜਾਂ ਕਿਉਂ ਹੋ ਜਾਂਦਾ ਹੈ? ਇਹੋ ਜਿਹੀ ਕੀ ਚੀਜ਼ ਹੈਗੀ ਹੈ ਕਿ ਅਸੀਂ ਇਹਨੂੰ ਪ੍ਰੀਵੈਂਟ ਵੀ ਕਰ ਸਕਦੇ ਨਾਲ ਦੇ ਨਾਲ ਕਿ ਇਸ ਤਰ੍ਹਾਂ ਨਾ ਹੋਵੇ? ਜੀ, ਜਿੱਥੇ ਵੀ ਤੁਹਾਨੂੰ ਇਨਫਲੇਮੇਸ਼ਨ ਹੁੰਦੀ ਹੈ ਨਾ, ਜਿਸ ਤਰ੍ਹਾਂ ਪੰਜਾਬੀ 'ਚ ਕਹਿੰਦੇ ਸੋਜਾ ਪੈ ਜਾਂਦਾ, ਔਰ ਆਮ ਬੜੀ ਖਾਸ, ਮਤਲਬ ਐਵਰੀਬਾਡੀ ਨੋਜ਼ ਅਬਾਊਟ ਦਿਸ ਥਿੰਗ, ਬਈ ਸੋਜਾ, ਸੁਬਾਹ ਉੱਠੋਗੇ ਤੁਹਾਡੀਆਂ ਅੱਖਾਂ ਵੀ ਸਵੈਲ ਨੇ, ਪੈਰਾਂ 'ਚ ਮਤਲਬ, ਔਰ ਹੱਥ ਵੀ ਜਿਹੜੇ ਆ, ਜੁਆਇੰਟਸ ਵੀ ਜਿਹੜੇ ਸਵੈਲ ਹੋ ਜਾਂਦੇ ਆ, ਅਤੇ ਇਨਫਲੇਮੇਸ਼ਨ ਹੁੰਦੀ ਹੈ। ਅੱਛਾ, ਅਗਰ ਇਨਫਲੇਮੇਸ਼ਨ ਜਿਹੜੀ ਹੈ ਤੁਹਾਡੀ ਬਹੁਤ ਜ਼ਿਆਦਾ ਹੋ ਜਾਏ, ਕਿਉਂਕਿ ਥੋੜ੍ਹੀ ਬਹੁਤ ਤਾਂ ਹਰ ਇੱਕ ਨੂੰ ਹੀ ਹੁੰਦੀ ਹੈ, ਔਰ ਬਾਡੀ ਜਿਹੜਾ ਸਟੀਰੋਇਡ ਖੁਦ ਹੀ ਵੀ ਬਾਡੀ 'ਚ ਹੁੰਦੇ ਆ, ਜਿਹੜਾ ਕਿ ਉਹ ਤੁਹਾਡਾ ਟੇਕ ਕੇਅਰ ਕਰ ਲੈਂਦਾ। ਲੇਕਿਨ ਅਗਰ ਕੋਈ ਚੀਜ਼ ਬਹੁਤ ਜ਼ਿਆਦਾ ਵੱਧ ਜਾਏ ਤਾਂ ਫਿਰ ਉਹਨੂੰ ਤੁਸੀਂ ਦਵਾਈ ਨਾਲ ਉਹਨੂੰ ਕੰਟਰੋਲ ਕਰਨਾ ਪੈਂਦਾ। ਔਰ ਹੋਮਿਓਪੈਥਿਕ ਹਰਬਲ ਜਿਹੜੀ ਦਵਾਈ ਦੇਈਦੀ ਹੈ, ਉਹ ਤੁਹਾਡੇ ਇਮਿਊਨ ਸਿਸਟਮ ਨੂੰ ਰੈਗੂਲੇਟ ਕਰਦੀ ਹੈ। ਇਹ ਨਹੀਂ ਹੁੰਦਾ ਕਿ ਅਗਰ ਤੁਸੀਂ ਘੱਟ ਤੁਹਾਡਾ ਇਮਿਊਨ ਸਿਸਟਮ ਹੈ ਜਾਂ ਬਹੁਤ ਜ਼ਿਆਦਾ ਇਮਿਊਨ ਸਿਸਟਮ ਹੈ, ਤੁਹਾਡੀ ਬਾਡੀ ਦੇ ਫੰਕਸ਼ਨ ਨੂੰ ਨੋਰਮਲਾਈਜ਼ ਕਰਨ ਵਾਸਤੇ ਹੋਮਿਓਪੈਥਿਕ ਦਵਾਈ ਦਿੱਤੀ ਜਾਂਦੀ ਹੈ। ਉਹਦੇ 'ਚ ਇਸ ਤਰ੍ਹਾਂ ਮੈਂ ਮਿਸਾਲ ਦਾਂਗਾ ਕਿ ਅਗਰ ਕੋਈ ਬੰਦਾ ਹੈ ਜਿਹਦਾ ਕਿ ਦਿਮਾਗ ਬਹੁਤ ਜ਼ਿਆਦਾ ਚੱਲਦਾ ਹੈ, ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਬੱਚੇ ਜਿਹਨੇ ਅਟੈਂਸ਼ਨ ਡੈਫੀਸਿਟ ਆਰਡਰ ਹੈ, ਉਹ ਇੱਕ ਜਗ੍ਹਾ ਫੋਕਸ ਨਹੀਂ ਕਰਦੇ, ਦਿਮਾਗ ਜਿਹੜਾ ਉਹਨਾਂ ਦਾ ਹਰ ਵੇਲੇ ਕੁਝ ਨਾ ਕੁਝ ਕਰਦਾ ਰਹੇਗਾ। ਅੱਛਾ,
ਹੈ ਨਾ, ਤੁਸੀਂ ਬਹੁਤ ਲੋਕਾਂ ਨੂੰ ਜਾਣਦੇ ਹੋਗੇ, ਸਪੈਸ਼ਲੀ ਬੱਚਿਆਂ ਨੂੰ। ਔਰ ਅੱਜ ਕੱਲ੍ਹ ਤਾਂ ਇਹ ਬਹੁਤ ਜ਼ਿਆਦਾ ਪ੍ਰੋਬਲਮ ਹੈ, ਔਰ ਬਹੁਤ ਜ਼ਿਆਦਾ ਹਾਈਪਰ ਬੱਚੇ ਹੁੰਦੇ ਹੈ। ਅਗਰ ਉਹ ਸ਼ੂਗਰ ਵਗੈਰਾ ਦਾ ਵੀ, ਔਰ ਸਾਡੇ ਜਿਹੜੇ ਫੂਡ ਨੇ ਅੱਜ ਕੱਲ੍ਹ ਉਹ ਇਸਤੇਮਾਲ ਕਰਦੇ ਆ, ਉਹਦੇ ਨਾਲ ਵੀ ਉਹਨਾਂ ਨੂੰ ਹਾਈਪਰ ਐਕਟੀਵਿਟੀ ਹੋਈ ਹੈ। ਅਤੇ ਕੋਈ ਵੀ ਚੀਜ਼ ਜਿਹੜੀ ਹੈ ਤੁਹਾਡੀ ਅਗਰ ਨੋਰਮਲ ਹੋਣੀ ਚਾਹੀਦੀ ਹੈ, ਕੋਈ ਜ਼ਿਆਦਾ ਮਤਲਬ ਦਿਮਾਗ ਜ਼ਿਆਦਾ ਵੀ ਚੱਲੇ ਤੇ ਪ੍ਰੋਬਲਮ ਹੈ, ਔਰ ਸਲੋ ਚੱਲੇ ਤਾਂ ਵੀ ਪ੍ਰੋਬਲਮ ਹੈ। ਅਤੇ ਹੋਮਿਓਪੈਥਿਕ ਹਰਬਲ ਦਵਾਈਆਂ ਜਿਹੜੀਆਂ ਹੁੰਦੀਆਂ ਨੇ ਉਹ ਤੁਹਾਡੇ ਮਤਲਬ ਇਹ ਨਹੀਂ ਹੁੰਦਾ ਕਿ ਇਹ ਚੀਜ਼ ਵੱਧ ਗਈ ਹੈ ਤੇ ਤੁਸੀਂ ਉਹਦਾ ਇੰਜੈਕਸ਼ਨ ਦੇ ਦਿਓ ਜਾਂ ਟੈਬਲੇਟ ਦੇ ਦਿਓ, ਜਾਂ ਅਗਰ ਕੋਈ ਘਟ ਗਈ ਹੈ ਤੇ ਉਹਨੂੰ ਕਿਸੇ ਦੂਜੇ ਕੈਮੀਕਲ ਨਾਲ ਉਹਨੂੰ ਪੂਰੀ ਕਰ ਲਓ। ਲੇਕਿਨ ਹੋਮਿਓਪੈਥਿਕ 'ਚ ਕੀ ਹੁੰਦਾ, ਹਰਬਲ 'ਚ, ਕਿ ਉਹ ਤੁਹਾਡੀ ਬਾਡੀ ਫੰਕਸ਼ਨ ਨੂੰ ਨੋਰਮਲਾਈਜ਼ ਕਰਦੀ ਹੈ ਜਿਹੜੀ ਦਵਾਈ ਦਾਂਗੇ। ਤੇ ਜਿਹੜਾ ਵੀ ਉਹਦਾ ਪ੍ਰੋਬਲਮ ਹੈ, ਅਗਰ ਉਹਦਾ ਹਾਈਪਰ ਐਕਟੀਵਿਟੀ ਹੈ ਤੇ ਅਗਰ ਉਹਦਾ ਦਿਮਾਗ ਜਿਹੜਾ ਰਿਲੈਕਸ ਹੋਣਾ ਸ਼ੁਰੂ ਹੋਏਗਾ, ਔਰ ਅਗਰ ਉਹਨਾਂ ਦੀ ਬਹੁਤ ਜ਼ਿਆਦਾ ਸਲੋ ਹੈ, ਮਤਲਬ ਦਿਮਾਗ ਬੱਚੇ ਹੁੰਦੇ ਆ ਕਈ, ਉਹ ਬੰਦੇ ਵੀ ਹੁੰਦੇ ਆ ਉਹਨਾਂ ਦਾ ਦਿਮਾਗ ਇਤਨਾ ਸ਼ਾਰਪ ਨਹੀਂ ਹੁੰਦੇ, ਤੇ ਉਹ ਮਤਲਬ ਉਸ ਚੀਜ਼ ਨੂੰ ਠੀਕ ਕਰਦੀ ਹੈ। ਹਾਂਜੀ, ਇਹ ਨਹੀਂ ਕਿ ਤੁਸੀਂ ਦਵਾਈ ਹਰ ਰੋਜ਼ ਹੀ ਖਾਂਦੇ ਰਹੋ। ਬਿਲਕੁਲ ਤੁਸੀਂ ਗੱਲ ਕੀਤੀ ਹੈਗੀ ਹੈ। ਮੈਂ ਵੀ ਆਪਣੀ ਜੌਬ 'ਤੇ ਜਿਹੜੇ ਕਿ ਪੇਸ਼ੈਂਟਸ ਜਦੋਂ ਆਉਂਦੇ ਬਹੁਤ ਇਨਕਾਊਂਟਰ ਹੁੰਦੇ ਜਿਨ੍ਹਾਂ ਦੇ ਸਵਾਲ ਕੀ ਪੁੱਛਿਆ ਜਾਂਦਾ ਹੈਗਾ, ਐਂਡ ਉਹਨਾਂ ਦਾ ਦਿਮਾਗ ਕਿੱਥੇ ਕਿੱਥੇ ਕਿੰਨੀ ਜਗ੍ਹਾ 'ਤੇ ਜਾਂਦਾ ਹੈਗਾ ਨਾ, ਹੈਵ ਟੂ ਕਮ ਲਾਈਕ ਇੱਕ ਜਗ੍ਹਾ ਪਹਿਲੇ ਇਹਦਾ ਜਵਾਬ ਦਿਓ ਯੈਸ ਔਰ ਨੋ, ਫਿਰ ਅੱਗੇ ਆਪਾਂ ਚੱਲਦੇ ਹੈਗੇ। ਰਾਈਟ, ਹਾਂਜੀ। ਡਾਕਟਰ ਚੌਧਰੀ, ਆਲਸੋ ਹੁਣ ਆਪਾਂ ਗੱਲ ਕਰਦੇ ਹੈਗੇ ਆ ਹੋਮਿਓਪੈਥੀ ਹਰਬਲ ਦੀ ਦਵਾਈ, ਉਹਦੇ ਬਾਰੇ ਜੇ ਥੋੜ੍ਹਾ ਤੁਸੀਂ ਸਾਨੂੰ ਥੋੜ੍ਹਾ ਜਿਹਾ ਇਨਲਾਈਟਨ ਥੋੜ੍ਹਾ ਜਿਹਾ ਕਰ ਦਿਓ ਕਿ ਕਈ ਜਿਹੜੇ ਕਿ ਐਲੋਪੈਥਿਕ ਹੁਣ ਕਿੰਨੇ ਸਾਲਾਂ ਤੋਂ ਲੈ ਕੇ ਆ ਰਹੇ ਹੁਣ ਡਿਪੈਂਡੈਂਟ ਹੈਗੇ, ਚਾਹੇ ਉਹ ਬਲੱਡ ਪ੍ਰੈਸ਼ਰ ਦੀ ਦਵਾਈ ਹੋਵੇ ਜਾਂ ਡਾਇਬਟੀਜ਼ ਦੀ, ਕੋਲੈਸਟਰੋਲ ਦੀ ਦਵਾਈ ਹੋਵੇ, ਤੇ ਉਹ ਟਰਾਈ ਕਰਨਾ ਚਾਹੁੰਦੇ ਹੈਗੇ ਹੋਮਿਓਪੈਥਿਕ ਹਰਬਲ ਦੀ ਦਵਾਈ। ਹੁਣ ਉਸ ਚੀਜ਼ ਨੂੰ ਲੈਂਦੇ ਹੋਮਿਓਪੈਥੀ ਹਰਬਲ ਦੇ ਨਾਲ ਕਿਸ ਤਰ੍ਹਾਂ ਅਸੀਂ ਜਿਹੜੀ ਕਿ ਐਲੋਪੈਥਿਕ ਦਵਾਈ ਉਸ ਤੋਂ ਕਿਸ ਤਰ੍ਹਾਂ ਅਸੀਂ ਹਟ ਸਕਦੇ ਹਾਂ, ਕਿਸ ਤਰ੍ਹਾਂ ਮਤਲਬ ਕਿ ਆਪਾਂ ਦੋਨਾਂ ਦੇ ਨਾਲ ਆਪਾਂ ਯੂਜ਼ ਕਰ ਸਕਦੇ ਹਾਂ? ਬਿਲਕੁਲ, ਇਹ ਬਹੁਤ ਅੱਛਾ ਕੁਐਸਚਨ ਕੀਤਾ ਤੁਸੀਂ। ਔਰ ਮਤਲਬ ਸਭ ਲੋਕ ਕੰਸਰਨ ਹੁੰਦੇ ਆ ਕਿ ਜਿਹੜਾ ਡਾਕਟਰਾਂ ਕੋਲ ਇਲਾਜ ਕਰਾ ਰਹੇ ਹੁੰਦੇ ਆ, ਐਲੋਪੈਥਿਕ ਦਵਾਈਆਂ ਖਾ ਰਹੇ ਹੁੰਦੇ ਆ, ਰੋਜ਼ ਉਹਨਾਂ ਦੇ ਡਿਪੈਂਡ ਹੁੰਦੇ ਆ, ਅਗਰ ਉਹ ਨਾ ਖਾਣ ਤੇ ਉਹਨਾਂ ਨੂੰ ਪ੍ਰੋਬਲਮ ਹੋ ਸਕਦੀ ਹੈ, ਕੰਟਰੋਲ ਨਹੀਂ ਹੁੰਦਾ। ਤੇ ਉਹਦੇ ਵਾਸਤੇ ਕੀ ਹੈ ਕਿ ਦੇਖੋ, ਹੋਮਿਓਪੈਥਿਕ ਹਰਬਲ ਦਵਾਈ ਜਦੋਂ ਅਸੀਂ ਸਟਾਰਟ ਕਰਾਉਂਦੇ ਹਾਂ ਤੇ ਉਹਦੇ ਨਾਲ ਜਿਹੜੀ ਉਹਨਾਂ ਦੀ ਇੰਗਲਿਸ਼ ਦਵਾਈਆਂ ਨੇ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਸਲੋਲੀ ਤੁਸੀਂ ਟੇਪਰ ਆਫ ਕਰੋ। ਅਗਰ ਲੈਸ ਸੀ ਅਗਰ ਬਲੱਡ ਪ੍ਰੈਸ਼ਰ ਦੀ ਦਵਾਈ ਹੈ, ਹੁਣ ਹੋਮਿਓਪੈਥਿਕ ਹਰਬਲ ਦਵਾਈ ਜਿਹੜੀ ਉਹ ਰਾਈਟ ਅਵੇ ਕੰਮ ਕਰੇਗੀ ਤੁਹਾਨੂੰ, ਉਹ ਤੁਸੀਂ ਰਾਈਟ ਅਵੇ ਛੱਡ ਸਕਦੇ ਹੋ। ਲੇਕਿਨ ਜਿਸ ਤਰ੍ਹਾਂ ਸ਼ੂਗਰ ਦੀ ਦਵਾਈ ਹੈ, ਸ਼ੂਗਰ ਅਗਰ ਟੈਬਲੇਟ ਤੁਸੀਂ ਲੈ ਰਹੇ ਹੋ ਡਾਕਟਰ ਦੀ, ਅਗਰ ਹੋਮਿਓਪੈਥਿਕ ਦਵਾਈ ਤੁਸੀਂ ਅੱਜ ਇੱਕ ਦਿਨ ਲਓਗੇ ਔਰ ਦੂਜੇ ਦਿਨ ਚੈੱਕ ਕਰੋਗੇ ਕਿ ਭਾਈ ਕਿੰਨੀ ਹੈ ਸ਼ੂਗਰ ਤੁਹਾਡੀ, ਔਰ ਅਗਰ ਤੁਹਾਡਾ ਕੰਟਰੋਲ ਹੋ ਰਿਹਾ ਤੇ ਤੁਸੀਂ ਫਿਰ ਆਪਣੀ ਐਲੋਪੈਥਿਕ ਦੀ ਦਵਾਈ ਨਹੀਂ ਲੈਣੀ। ਔਰ ਅਗਰ ਸਮਝਦੇ ਹੋ ਜੇ ਕਿ ਤੁਹਾਡੀ ਸ਼ੂਗਰ ਕੰਟਰੋਲ ਨਹੀਂ ਹੋ ਰਹੀ ਤੇ ਨਾਲ ਉਹ ਅੱਧੀ ਗੋਲੀ ਜਾਂ ਉਹਦਾ ਡੋਜ਼ ਘੱਟ ਕਰਕੇ ਜਾਂ ਇਨਸੂਲਿਨ ਘੱਟ ਕਰਕੇ ਉਹ ਵੀ ਨਾਲ ਲੈਂਦੇ ਰਹੋ, ਤੇ ਉਹਦੇ ਨਾਲ ਕੋਈ ਇੰਟਰੈਕਸ਼ਨ ਨਹੀਂ। ਓਕੇ ਸਰ, ਚੌਧਰੀ, ਹਾਈ ਬਲੱਡ ਪ੍ਰੈਸ਼ਰ ਜਦੋਂ ਹੁੰਦਾ ਹੈਗਾ ਵਜ੍ਹਾ ਐਕਚੁਅਲੀ ਕੀ ਹੈਗੀ ਹੈ? ਇਹ ਜ਼ਰੂਰੀ ਹੈਗੀ ਹੈ? ਹਾਂਜੀ, ਹਾਈ ਬਲੱਡ ਪ੍ਰੈਸ਼ਰ ਕਿਉਂ ਹੁੰਦਾ ਹੈਗਾ ਜ਼ਿਆਦਾਤਰ? ਅੱਛਾ, 90% ਤੇ ਲੋਕ ਜਿਹੜੇ ਨੇ ਨਾ ਇਸ ਮਾਡਰਨ ਲਾਈਫ ਸਟਾਈਲ ਦੀ ਵਜ੍ਹਾ ਨਾਲ ਜੀ ਬਹੁਤ ਜ਼ਿਆਦਾ ਕੰਮ, ਸ਼ਾਰਟ ਟਾਈਮ ਕੰਮ ਬਹੁਤ ਜ਼ਿਆਦਾ ਨੇ, ਲਿਸਟ ਬਣਾਈ ਹੁੰਦੀ ਹੈ। ਓਕੇ। ਔਰ ਦੂਸਰੀ, ਅਗਰ ਉਹ ਨੀਂਦ ਨਹੀਂ ਪੂਰੀ ਕਰਦੇ, ਇਹ ਬਹੁਤ ਵੱਡੀ ਵਜ੍ਹਾ ਹੈ। ਅਗਰ ਤੁਸੀਂ ਨੀਂਦ ਪੂਰੀ ਨਹੀਂ ਕਰੋਗੇ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਹੋ ਜਾਏਗਾ। ਉਹ ਡਾਕਟਰ ਤੁਹਾਨੂੰ ਦਵਾਈ ਤੇ ਲਾ ਦੇਣਗੇ ਕਿ ਦਵਾਈ ਖਾ ਲਓ ਗੋਲੀ, ਅੱਜ ਦਾ ਦਿਨ ਸਹੀ ਰਹੇਗਾ, ਸੁਬਾਹ ਫਿਰ ਤੁਸੀਂ ਦਵਾਈ ਖਾਣੀ ਪਏਗੀ ਤੁਹਾਨੂੰ। ਤੇ ਇਹ ਚੀਜ਼ ਹੈ, ਤੇ ਆਪਣੀ ਲਾਈਫ ਨੂੰ ਥੋੜਾ ਈਜ਼ੀ ਰੱਖੋ ਜੀ ਉਹਦੇ ਨਾਲ। ਓਕੇ, ਗੱਲ ਆਪਾਂ ਕਰਦੇ ਹੈਗੇ ਹੁਣ ਕਾਫੀ ਇਹੋ ਜਿਹੀ ਚੀਜ਼ਾਂ ਹੈਗੀਆਂ ਜਿਹੜੇ ਕਿ ਅਸੀਂ ਦਵਾਈਆਂ ਤੋਂ ਹਟਣਾ ਚਾਹੁੰਦੇ। ਆਈ ਥਿੰਕ ਇੱਕ ਤਾਂ ਇੱਕ ਲਾਈਫ ਸਟਾਈਲ ਬਣ ਗਿਆ ਹੈਗਾ। ਅਗਰ ਤੁਸੀਂ ਇਹ ਵੀ ਦੇਖੋਗੇ, ਆਈ ਥਿੰਕ ਸਿਰਫ ਅਮਰੀਕਾ ਦੇ ਵਿੱਚ ਹੀ ਹੈਗਾ ਜਿਹੜੇ ਕਿ ਤੁਸੀਂ ਨੇ ਸਾਰੇ ਕਮਰਸ਼ੀਅਲਸ ਦੇਖਦੇ ਹੋ ਦਵਾਈਆਂ ਦੇ, ਹੋਰ ਕਿਸੇ ਕੰਟਰੀ 'ਚ ਇੰਨੇ ਕਮਰਸ਼ੀਅਲਸ ਨਹੀਂ ਹੋਣਗੇ ਦਵਾਈਆਂ ਦੇਖਣ ਦੇ। ਲੇਕਿਨ ਅਮਰੀਕਾ ਦੇ ਵਿੱਚ ਹਰ ਇੱਕ ਤੁਸੀਂ ਕੋਈ ਪ੍ਰੋਗਰਾਮ ਦੇਖੋਗੇ ਕਮਰਸ਼ੀਅਲ ਆਉਂਦੇ ਹੈਗੇ ਦਵਾਈਆਂ ਦੇ। ਐਂਡ ਹੋਮਿਓਪੈਥਿਕ ਹਰਬਲ ਇੱਕ ਇਹੋ ਜਿਹੀ ਹੈਗੀ ਹੈ ਡਾਕਟਰ ਚੌਧਰੀ ਕਿ ਇਹਦੇ ਕੋਈ ਸਾਈਡ ਇਫੈਕਟਸ ਨਹੀਂ ਹੁੰਦੇ। ਕਈ ਵਾਰ ਇੱਕ ਤੁਹਾਨੂੰ ਪਤਾ ਹੈ ਇੱਕ ਥੋੜੀ ਹੈਜ਼ੀਟੇਸ਼ਨ ਹੁੰਦੀ, ਥੋੜਾ ਡਰ ਹੁੰਦਾ ਹੈਗਾ ਕਿ ਹਾਂ ਵੀ ਅਸੀਂ ਇੰਨਾ ਦੇਰ ਤੋਂ ਇਹ ਦਵਾਈ ਕਰ ਰਹੇ ਹੈਗੇ ਆ। ਥੋੜਾ ਜਿਹਾ ਤੁਸੀਂ ਆਪਣੇ ਪ੍ਰੋਡਕਟਸ ਦੇ ਬਾਰੇ ਥੋੜਾ ਐਕਸਪਲੇਨ ਕਰੋ, ਕਿੱਥੇ ਬਣਦੇ ਨੇ, ਕਿਸ ਤਰ੍ਹਾਂ ਬਣਦੇ ਨੇ, ਥੋੜਾ ਜਿਹਾ ਬੈਕਗਰਾਉਂਡ ਦੱਸੋ। ਦੇਖੋ, ਸਾਡੀ ਸਾਰੀਆਂ ਮੈਡੀਸਨ ਸਾਡੇ ਆਪਣੇ ਫਾਰਮੂਲੇਸ਼ਨ ਨੇ, ਔਰ ਜਿਹੜੇ USA ਔਰ ਕੈਨੇਡਾ ਦੀ ਲੈਬ 'ਚ ਬਣਦੇ ਨੇ। ਅਸੀਂ ਦੂਜੀਆਂ ਮੁਲਕਾਂ ਤੋਂ ਨਹੀਂ ਦਵਾਈ ਮੰਗਾਉਂਦੇ, ਔਰ ਵੈਰੀ ਇਫੈਕਟਿਵ ਹੈ। ਇਹਦੇ 'ਚ ਕੋਈ ਐਨੀਮਲ ਪ੍ਰੋਡਕਟ ਵੀ ਨਹੀਂ ਹੈ। ਜਿਹੜੇ ਲੋਕ ਵੈਜੀਟੇਰੀਅਨ ਨੇ ਉਹਨਾਂ ਵਾਸਤੇ ਇਹ ਬਹੁਤ ਮਤਲਬ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਕੋਈ ਐਨੀਮਲ ਪ੍ਰੋਡਕਟ ਨਾ ਹੋਵੇ, ਔਰ ਸਭ ਇਹ ਹਲਾਲ ਹੁੰਦੇ ਨੇ, ਜਿਸ ਤਰ੍ਹਾਂ ਲਾਈਕ ਕੋਸ਼ਰ ਔਰ ਹਲਾਲ, ਕਿਉਂਕਿ ਇਹਦੇ 'ਚ ਐਨੀਮਲ ਪ੍ਰੋਡਕਟ ਹੈ ਹੀ ਨਹੀਂ ਕੋਈ। ਅੱਛਾ, ਉਸ ਤੋਂ ਇਲਾਵਾ
ਲੈਟਸ ਸੀ ਕਿ ਤੁਸੀਂ ਕਿਚਨ 'ਚ ਤੁਹਾਡੀ ਇਹ ਚੀਜ਼ਾਂ ਨੇ, ਤੁਹਾਡੇ ਕੋਲ ਸਿਨਾਮਨ ਹੈ, ਤੁਹਾਡੇ ਕੋਲ ਧਨੀਆ ਹੈ, ਤੁਹਾਡੇ ਕੋਲ ਪੈਪਰਮੈਂਟ ਹੈ, ਸੌਂਫ ਹੈ, ਤੇ ਇਹ ਫੂਡ ਹੈ ਜਿਸ ਤਰ੍ਹਾਂ ਨਾ ਕੁਛ, ਤੇ ਇਹ ਸਾਰੀਆਂ ਦਵਾਈਆਂ ਜਿਹੜੀਆਂ ਨੇ ਇਹਦੇ ਵਿੱਚ ਐਸੇ ਤਰ੍ਹਾਂ ਦੇ ਇਨਗਰੀਡੀਐਂਟ ਨੇ। ਇਹਦੇ 'ਚ ਕੋਈ ਸਟੇਰੋਇਡ, ਕੋਈ ਵਾਈਟਾਮਿਨ, ਮਤਲਬ ਸੌਰੀ ਵਾਈਟਾਮਿਨ ਤੇ ਹੁੰਦੇ ਆ, ਲੇਕਿਨ ਜਿਸ ਤਰ੍ਹਾਂ ਕੈਮੀਕਲਸ ਲਾਈਕ ਸਟੇਰੋਇਡ ਜਾਂ ਕੋਈ ਐਂਟੀਬਾਇਓਟਿਕ, ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਕਿ ਜਿਹੜੇ ਤੁਹਾਨੂੰ ਨੁਕਸਾਨ ਪਹੁੰਚਾਉਣ। ਇਹ ਜਸਟ ਲਾਈਕ ਅ ਫੂਡ ਹੈ। ਜਿਸ ਤਰ੍ਹਾਂ ਤੁਸੀਂ ਘਰ ਅਗਰ ਹਲਦੀ ਦੇ ਦੁੱਧ ਮਿਲਾ ਕੇ ਪੀ ਲੈਂਦੇ ਹੋ, ਜਾਂ ਤੁਸੀਂ ਸੌਂਫ ਦੀ ਚਾਹ ਬਣਾ ਕੇ ਪੀ ਲੈਂਦੇ ਹੋ, ਤੇ ਇਹ ਸਾਰੀਆਂ ਸਾਡੀਆਂ ਦਵਾਈਆਂ ਐਸੇ ਤਰ੍ਹਾਂ ਦੀਆਂ ਨੇ। ਤੇ ਦੇयर इज ਨਥਿੰਗ ਟੂ ਵਰੀ ਅਬਾਊਟ। ਈਵਨ ਛੋਟੇ ਬੱਚਿਆਂ ਨੂੰ ਵੀ ਅਸੀਂ ਇਹੀ ਦਵਾਈ ਦਿੰਦੇ ਹਾਂ। 1 ਦਿਨ ਦੇ ਬੱਚੇ ਨੂੰ ਵੀ ਉਹੀ ਹੋਮਿਓਪੈਥਿਕ ਦੀ ਦਵਾਈ ਦੇਈਦੀ ਹੈ, 100 ਸਾਲ ਦੇ ਬੰਦੇ ਨੂੰ ਵੀ ਉਹੀ ਦੇਈਦੀ ਹੈ, ਤੇ ਇਤਨੀਆਂ ਸੇਫ ਨੇ। ਤੇ ਜਸਟ ਤੁਸੀਂ ਟਰਾਈ ਕਰਨੀ ਹੈ, ਔਰ ਤੁਸੀਂ ਦੇਖੋਗੇ ਕਿ ਜਦੋਂ ਤੁਹਾਨੂੰ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ, ਤੁਸੀਂ ਆਪਣੀ ਡਾਕਟਰ ਦੀ ਦਵਾਈ ਜਿਹੜੀ ਹੈ ਉਹ ਬੰਦ ਕਰ ਦਿਓ ਫਿਰ, ਔਰ ਆਪਣੇ ਡਾਕਟਰ ਕੋਲ ਤੁਸੀਂ ਜਾਣਾ ਹੈ, ਚੈੱਕਅਪ ਉੱਥੇ ਕਰਾਉਣਾ ਹੈ, ਸਾਰਾ ਕੁਝ ਟੈਸਟ ਵਗੈਰਾ ਕਰਾਉਣੇ ਨੇ। ਲੇਕਿਨ ਦਵਾਈ ਜਿਹੜੀ ਹੈ ਹੋਮਿਓਪੈਥਿਕ ਹਰਬਲ ਖਾਓ ਤਾਂ ਕਿ ਤੁਸੀਂ ਸਿਹਤਮੰਦ ਰਹੋ। ਔਰ ਪ੍ਰੀਵੈਂਸ਼ਨ ਵਾਸਤੇ ਵੀ ਬਹੁਤ ਸਾਰੀਆਂ ਚੀਜ਼ਾਂ ਹੋਮਿਓਪੈਥਿਕ ਹਰਬਲ 'ਚ ਹੁੰਦੀਆਂ ਨੇ ਤਾਂ ਕਿ ਤੁਹਾਨੂੰ ਪ੍ਰੋਬਲਮ ਤੋਂ ਪਹਿਲਾਂ ਹੀ ਬਚ ਜਾਓ। ਜਦੋਂ ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹੁੰਦੀ ਹਾਂ ਵਾਈਟਾਮਿਨਸ ਦੀ, ਇੱਕ ਵੈਰੀ ਸਿੰਪਲ ਹੈਗਾ ਵਾਈਟਾਮਿਨਸ ਐਂਡ ਮਿਨਰਲਸ ਜਿਹੜੇ ਕਿ ਸਭ ਨੂੰ ਲੈਣਾ ਚਾਹੀਦਾ ਹੈਗਾ। ਕਈ ਡਾਕਟਰਸ ਕਹਿੰਦੇ ਉਹਨਾਂ ਨੂੰ ਨਹੀਂ ਲੈਣਾ ਚਾਹੀਦਾ, ਕਈ ਕਹਿੰਦੇ ਲੈਣਾ ਚਾਹੀਦਾ। ਹੋਮਿਓਪੈਥੀ ਦੇ ਵਿੱਚ ਕੀ ਹੈਗਾ ਵਾਈਟਾਮਿਨਸ ਐਂਡ ਮਿਨਰਲਸ ਦੀ, ਤੇ ਤੁਹਾਡਾ ਇਹਦੇ ਉੱਤੇ ਕੀ ਰਾਏ ਹੈਗੀ? ਜੀ ਬਿਲਕੁਲ ਹੈ ਕਿ ਅਗਰ ਸਾਡਾ ਜਿਹੜਾ ਫੂਡ ਹੈ, ਯੂਜਲੀ ਅਸੀਂ ਦੇਸੀ ਲੋਕ ਜਿਹੜੇ ਵੈਜੀਟੇਬਲ ਵੀ ਖਾਂਦੇ ਹਾਂ, ਦੁੱਧ ਵੀ ਪੀਂਦੇ ਹਾਂ, ਸਾਰਾ ਕੁਝ ਖਾਂਦੇ ਹਾਂ, ਤੇ ਤੁਹਾਨੂੰ ਪਲੇਨ ਮਲਟੀਵਾਈਟਾਮਿਨ ਲੈਣੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਲੇਕਿਨ ਅਗਰ ਤੁਹਾਨੂੰ ਟਾਰਗੇਟਿਡ ਪ੍ਰੋਬਲਮ ਨੂੰ ਟਾਰਗੇਟ ਕਰਕੇ, ਜਿਸ ਤਰ੍ਹਾਂ ਮੈਂ ਉਹਦੀ ਮਿਸਾਲ ਦਾਂਗਾ, ਉਹ ਲੈ ਸਕਦੇ ਹੋ। ਜਿਸ ਤਰ੍ਹਾਂ ਜੁਆਇੰਟ ਫਾਰਮੂਲਾ ਸਾਡਾ, ਉਹਦੇ 'ਚ ਸਾਰੇ ਵਾਈਟਾਮਿਨ ਵੀ ਨੇ, ਮਿਨਰਲਸ ਵੀ ਨੇ, ਪਲੱਸ ਹਰਬਸ ਨੇ, ਤੇ ਉਹ ਤੁਹਾਨੂੰ ਜ਼ਿਆਦਾ ਸੂਟ ਕਰਨ ਦੇ। ਔਰ ਰੈਗੂਲਰ ਵਾਈਟਾਮਿਨ ਜਿਹੜੇ ਮਾਮੂਲੀ ਉਹਦਾ ਡੋਜ਼ ਹੁੰਦਾ ਕੋਈ, ਤੇ ਉਹ ਲੈਣੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਅੱਛਾ, ਵਾਈਟਾਮਿਨ ਡੀ ਜਿਹੜਾ ਉਹ ਬਹੁਤ ਜ਼ਰੂਰੀ ਹੈ। ਐਕਚੁਅਲੀ ਵਾਈਟਾਮਿਨ ਡੀ ਜਿਹੜਾ ਨਾ ਪੂਰੇ ਸਭ ਲੋਕਾਂ ਦਾ ਹੀ ਘੱਟ ਹੁੰਦਾ, ਕਿਉਂਕਿ ਉਹ ਧੁੱਪ ਵਗੈਰਾ 'ਚ ਨਹੀਂ ਨਿਕਲਦੇ, ਘਰ ਹੀ ਅੰਦਰ ਰਹਿੰਦੇ ਨੇ, ਅਪਾਰਟਮੈਂਟਸ ਨੇ ਜਾਂ ਵੈਸੇ ਵੀ, ਤੇ ਉਹ ਇੱਕ ਬਹੁਤ ਵੱਡੀ ਵਜ੍ਹਾ ਹੈ। ਅਗਰ ਤੁਸੀਂ ਧੁੱਪ ਲਓਗੇ ਤੁਹਾਡਾ ਵਾਈਟਾਮਿਨ ਡੀ ਬਹੁਤ ਅੱਛਾ ਹੋਏਗਾ, ਔਰ ਸੁਬਾਹ ਦੇ ਟਾਈਮ ਤੇ ਲੈਣੀ ਚਾਹੀਦੀ ਹੈ ਮਤਲਬ। ਔਰ ਉਸ ਤੋਂ ਇਲਾਵਾ ਖਾਣੇ ਪੀਣੇ 'ਚ ਵੀ ਅਗਰ ਜਿਸ ਤਰ੍ਹਾਂ ਤੁਸੀਂ ਵਾਈਟਾਮਿਨ ਡੀ ਜਿਹੜਾ ਦੁੱਧ 'ਚ ਵੀ ਹੁੰਦਾ ਹੈ, ਫਿਸ਼ 'ਚ ਹੁੰਦਾ ਹੈ, ਮਸ਼ਰੂਮਸ 'ਚ ਹੁੰਦਾ ਹੈ, ਤੇ ਅਗਰ ਇਹ ਚੀਜ਼ਾਂ ਤੁਸੀਂ ਖਾਓ ਤਾਂ ਵਾਈਟਾਮਿਨ ਡੀ ਦੀ ਕਮੀ ਨਾਲ ਬਹੁਤ ਸਾਰੇ ਪ੍ਰੋਬਲਮ ਹੁੰਦੇ ਆ। ਤੁਹਾਨੂੰ ਟਾਇਰਡ ਫੀਲ ਕਰਦੇ ਹੋ, ਬਹੁਤ ਹੀ ਥਕੇ, ਡਿਪਰੈਸ਼ਨ, ਹੱਡੀਆਂ 'ਚ ਦਰਦ, ਮਸਲ ਦਰਦ, ਤੁਹਾਨੂੰ ਦਿਲ ਨਹੀਂ ਕਰਦਾ ਉੱਠਣੇ ਤੇ। ਔਰ ਇੱਕ ਮਾਮੂਲੀ ਜਿਹਾ ਵਿਟਾਮਿਨ ਡੀ ਹੈ, ਅਗਰ ਉਹ ਤੁਸੀਂ ਯੂਜ਼ ਕਰੋ, ਟੈਸਟ ਕਰਾਇਆ ਕਰੋ ਜ਼ਰੂਰ, ਤੇ ਉਹ ਅਗਰ ਤੁਹਾਡਾ ਨਾਰਮਲ ਨਹੀਂ ਹੈ, ਔਰ ਅਕਸਰ ਲੋਕਾਂ ਦਾ ਨਾਰਮਲ ਨਹੀਂ ਹੁੰਦਾ। ਤੁਹਾਡੇ ਰਾਏ ਤੁਸੀਂ ਦੱਸਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ ਕਿੰਨੀ ਇੰਪੋਰਟੈਂਟ ਹੈਗੀ ਆ ਕਿ ਸਾਨੂੰ ਐਟਲੀਸਟ ਆਪਣਾ ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ ਹੈਗਾ? ਦੇਖੋ, ਮੈਚਿਓਰ ਲੋਕ ਜਿਹੜੇ ਨੇ ਓਵਰ 40 ਉਹਨਾਂ ਨੂੰ ਤੇ ਸਾਲ ਬਾਅਦ ਤੇ ਕਰਾਉਣਾ ਹੀ ਚਾਹੀਦਾ। ਔਰ ਅਗਰ ਜ਼ਿਆਦਾ ਕੋਈ ਮੈਡੀਕਲ ਪ੍ਰੋਬਲਮ ਹੈ ਤੇ ਉਹ ਤੁਹਾਡੇ ਡਾਕਟਰ ਐਡਵਾਈਸ ਕਰ ਸਕਦਾ ਕਿ ਯਾਰ 6 ਮਹੀਨੇ ਬਾਅਦ ਚੈੱਕ ਟੈਸਟ ਕਰਾਓ, ਜਾਂ ਕਿ ਉਸ ਤੋਂ ਪਹਿਲਾਂ ਵੀ ਕਰਾਓ। ਲੇਕਿਨ ਜਿਹੜੇ ਯੰਗ ਨੇ, 30 ਇਅਰਸ ਤੋਂ ਯੰਗ ਨੇ, ਉਹਨਾਂ ਨੂੰ ਵੀ ਕਮ ਸੇ ਕਮ 2 ਸਾਲ ਬਾਅਦ ਤੇ ਕਰਾ ਹੀ ਲੈਣਾ ਚਾਹੀਦਾ, ਕਿਉਂਕਿ ਪ੍ਰੀਵੈਂਸ਼ਨ ਇਜ਼ ਆਲਵੇਜ਼ ਬੈਟਰ। ਅਗਰ ਤੁਸੀਂ ਪ੍ਰੋਬਲਮ ਤੋਂ ਪਹਿਲਾਂ ਡਿਟੈਕਟ, ਕਈ ਦਫਾ ਇਸ ਤਰ੍ਹਾਂ ਹੁੰਦਾ ਕਿ ਕੋਈ ਚੀਜ਼ ਤੁਹਾਨੂੰ ਪਤਾ ਲੱਗਦੀ ਹੈ ਜਿਹੜਾ ਕਿ ਟੂ ਲੇਟ ਹੋ ਚੁੱਕਿਆ ਹੁੰਦਾ। ਉਹਦੀ ਮੈਂ ਮਿਸਾਲ ਕਾਫੀ ਦੇਵਾਂਗਾ ਕਿ ਕਿਤਨੇ ਲੋਕ ਨੇ ਜਿਨ੍ਹਾਂ ਨੂੰ ਕਈ ਦਫਾ ਹੁੰਦਾ ਕਿ ਪੇਟ ਦਾ ਪ੍ਰੋਬਲਮ ਹੁੰਦਾ, ਉਹਨਾਂ ਨੂੰ ਐਸਿਡਿਟੀ ਹੁੰਦੀ ਹੈ, ਹਾਰਟ ਬਰਨ ਹੁੰਦਾ ਹੈ, ਉਹਨਾਂ ਨੂੰ ਜੋ ਵੀ ਰੋਟੀ ਪਾਣੀ ਖਾਂਦੇ ਨੇ ਡਾਈਜੈਸ਼ਨ ਅੱਛੀ ਤਰੀਕੇ ਨਹੀਂ ਹੁੰਦਾ, ਵੋਮਿਟਿੰਗ ਹੋ ਰਹੀ ਹੁੰਦੀ ਹੈ, ਜਾਂ ਕਈ ਦਫਾ ਡਾਇਰੀਆ ਵੀ ਹੋ ਜਾਂਦਾ, ਔਰ ਥੋੜ੍ਹੀ ਜਿਹੀ ਚੀਜ਼ ਖਾਣ ਨਾਲ ਮਤਲਬ ਪ੍ਰੋਬਲਮ ਹੋ ਜਾਂਦਾ ਹੈ। ਤੇ ਉਹਨਾਂ ਦਾ ਕੀ ਹੁੰਦਾ, ਕਈ ਦਫਾ ਮਤਲਬ ਤੁਹਾਡੇ ਇੰਟੈਸਟਿਨ ਵਿੱਚ ਜਿਹੜੇ ਕਿ ਅੰਦਰ ਦੀਆਂ ਚੀਜ਼ਾਂ ਨੇ, ਉਹ ਬੰਦਾ ਜਾਂ ਤੇ ਅਲਟਰਾਸਾਊਂਡ ਕਰਕੇ ਜਾਂ MRI CT ਸਕੈਨ ਕਰਕੇ ਪਤਾ ਲੱਗ ਸਕਦੀ ਹੈ, ਵੈਸੇ ਤਾਂ ਨਹੀਂ ਨਜ਼ਰ ਆਉਂਦਾ। ਅਗਰ ਸਕਿਨ ਤੇ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ, ਤੁਸੀਂ ਉਹਦਾ ਇਲਾਜ ਕਰਾ ਲਓ। ਲੇਕਿਨ ਜਿਹੜਾ ਕਿ ਕੋਲਨ ਦੇ ਵਿੱਚ ਅਗਰ ਟਿਊਮਰ ਹੋ ਜਾਂਦੇ ਨੇ, ਜਾਂ ਤੁਹਾਡੀਆਂ ਆਂਦਰਾਂ ਦੇ ਅੰਦਰ, ਇੰਟੈਸਟਿਨ ਦੇ ਅੰਦਰ ਹੋ ਜਾਂਦੀਆਂ ਨੇ ਚੀਜ਼ਾਂ, ਤੇ ਉਹ ਅਗਰ ਤੁਸੀਂ ਉਹਨੂੰ ਬਰ ਵਕਤ ਇਲਾਜ ਨਾ ਕਰਾਓ ਤੇ ਉਹ ਤੇ ਸਟਾਰਟ ਤੇ ਥੋੜਾ ਜਿਹਾ ਹੁੰਦਾ, ਫਿਰ ਆਸਤੇ ਆਸਤੇ ਉਹ ਵੱਧਦਾ ਜਾਂਦਾ, ਔਰ ਈਵਨ ਕਿ ਉਹ ਇੰਟੈਸਟਿਨ ਨੂੰ ਬਲੌਕ ਵੀ ਕਰ ਲੈਂਦਾ। ਉਹ ਤੁਸੀਂ ਦੇਖਦੇ ਕਿ ਅਗਰ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ ਤੇ ਤੁਹਾਨੂੰ ਵੋਮਿਟਿੰਗ ਹੋ ਜਾਂਦੀ ਹੈ, ਤੁਹਾਨੂੰ ਬਹੁਤ ਜ਼ਿਆਦਾ ਸੀਵੀਅਰ ਪੇਨ ਹੋ ਰਿਹਾ ਹੁੰਦਾ, ਔਰ ਕਈ ਦਫਾ ਡਾਕਟਰ ਵੀ ਓਵਰਲੁੱਕ ਕਰ ਦਿੰਦੇ ਆ ਕਿ ਚਲੋ ਜੀ ਡਾਈਜੈਸ਼ਨ ਦੀ ਕੋਈ ਟੈਬਲੇਟ ਦੇ ਦਿਓ ਜਾਂ ਕੁਝ ਹੋਰ ਇਸ ਤਰ੍ਹਾਂ ਦੀਆਂ। ਲੇਕਿਨ ਉਹ ਐਕਚੁਅਲੀ ਕਈ ਦਫਾ ਕੈਂਸਰ ਵੀ ਹੁੰਦਾ, ਤੇ ਜਿੱਦਾਂ ਕਿ ਅਗਰ ਕੈਂਸਰਸ ਪੋਲਿਪਸ ਹੋ ਗਏ ਨੇ ਜਾਂ ਕੁਝ ਇਸ ਤਰ੍ਹਾਂ, ਤੇ ਉਹਨਾਂ ਦਾ ਅਗਰ ਬਵਕਤ ਇਲਾਜ ਕਰ ਲਿਆ ਜਾਏ, ਅਗਰ ਉਹਨਾਂ ਨੂੰ ਟਾਈਮ ਨਾਲ ਉਹਨੂੰ
ਰਿਮੂਵ ਕਰ ਦਿੱਤਾ ਜਾਏ ਤੇ ਫਿਰ ਕੈਂਸਰ ਫੈਲਦਾ ਨਹੀਂ ਹੈ ਔਰ ਦੈਨ ਯੂ ਪੇਸ਼ੈਂਟ ਗੈਟਸ ਬੈਟਰ ਰਾਈਟ ਐਂਡ ਉਹਦੇ ਲਈ ਡਾਕਟਰ ਦੇ ਪਾਸ ਜਾਣਾ ਜ਼ਰੂਰੀ ਹੈਗਾ ਜੀ ਬਿਲਕੁਲ ਹਾਂਜੀ Dr. Choudry, now why don't we talk about cystic acne? Cystic acne, as you know, especially in teenagers, it's very common. Right. And there's a lot of new products that are out on TikTok or anywhere, and people, and especially young kids, are ready to buy and use it, and they make it worse. That's right. So how do you treat in homeopathy? So in homeopathic herbal, we take care of the reason of the the problem, why the happening, that we take care of it, rather than you apply you take topical creams or soaps or mouth face washes and all these things, because those things make your problem more worse. And even your skin get very dry, sometimes the skin peels off and that you get very sensitive skin on the face. If you put hot water, you start feeling burning. So teenager, first of all they have to go to the doctor for checkups, diagnose properly, and then you decide what allopathic medicine or homeopathic medicine we have to recommend. So especially for that, inflammation again, and detoxification of the body, and enhancing the immune system. So for those kind of things we recommend. And we recommend some gel also, is aloe vera based gel. It's very safe, there's no harsh chemical in there. And then oat soap, that is very, very effective for that. And especially for the internal medicines we have to recommend. So it depends person to person. It's not like one thing fits for everybody. We do have acne formula, but it's a combination of vitamins and herbs that anybody can use it. But other than that, if you have some other problems, that we have to find out and then recommend the medicine accordingly. Yes. All right. Another question I would like to ask Dr. Choudry is about, you were talking about ulcers, you were talking about indigestion. My question is, when people use PPI, either over the counter, Pepsid, omeprazole, they are very much prescribed, pantoprazole. These are very common PPIs that people usually use it for their anti-acid. And sometimes it doesn't work. Sometimes you have to go endoscopy, biopsy, and everything you're trying it's not working. The food, the common food, the normal food that we eat, we cannot digest. How do you treat that? Okay, so those medicine you just mentioned, they are like temporary relief. If you have the problem, if you have your stomach making too much acid, you take anti-acid medicine. Right away you feel better. But this is not the way to treat the like temporarily. So in homeopathic herbal way, we do the holistic approach. In persons, depending on what's going on with his lifestyle and eating habits, and this is prolonged. Like if you eat, for example, late night, and if you're doing for a long time, so what's going to happen? You're going to mess up your stomach. And the same way, like if you have constipation, like if you have constipation, you have to take care of it. We recommend detox program for that. We recommend digestive formula that will help your digestion. Your enzymes are low, or your acid, too much acid in the stomach, or too low acid in the stomach. So we find out the reason, and then we recommend accordingly. So this way, and we tell the person how to take care of your daily routine and the food, and this way the person get fully cured, rather than he's popping the pills every day, and then depending on those things. Yes. So another question is, Dr. Choudry, I'm sure there are a lot of people who agree with me. They want to get rid of allopathic medicine totally. They don't want to be dependent on that. They just want to get rid of it. They just want to try something new. I know you said once that it takes time. How does a person can stay away from allopathic, and then even to start allopathic, if the doctor advice, how can they start homeopathy? But first of all, mostly the problem that we have is because of the person's lifestyle and eating habits. So in a holistic approach, we do recommend person that they have to change their diet, their lifestyle and eating habits. And along with that, they can take the homeopathic herbal medicine, and slowly they get better and stay on that
natural way of eating and resting and all these things. Okay. And this way they're going to get rid of their allopathic medicine. Okay. For example, if somebody has acidic problem and stomach problem and they drink coffee every day with a bagel, they start with that, you Right, know. yeah. So how come, you know? So Right. they don't eat any fruits, they don't eat any protein like good, and you know, and Right. they've been doing this for a long time. So you mess up your stomach. Right. So first thing in the morning, glass of water, one apple, then you have tea, Absolutely. Yeah. coffee, Yeah. put some more milk, you know, stay away from coffee too much, you know, caffeine. You know, if little bit is okay, but you know, if you drink 3-4 cups a day, Right. and your stomach gonna be messed up. Okay. So Wow. this way, All right. you know. So So you have we to change your the lifestyle, eating habits, and then you get rid of the medicines. Okay. Otherwise, you don't need medicine. Person don't need a healthy person. Why they take medicine? They need proper food and Right. you know, right food and proper Right. food. I do remember, like, you know, when we were back home, growing up, I don't think any of us were dependent on medicine or, you know, have any headaches, or we had to take, you know, again, pop the pill and then, you know, really get relief in 20 minutes or so. I think being very active, as you say, because That's back right. home we were very active. Now we are dependent on the cars, even though we have to go to grocery. Yes. Buy a No gallon walking. of milk, you know, Yes. you know, even though the grocery Yeah. store is very close by, Yes, we we'd take the still car. rather take a car. And So, the other of course. one thing, since you're talking about the lifestyle and eating habits and how. Right. And you know, the cell phone, if you eat, and you'll see a lot of people, they do like that. While they're eating, they're watching TV, they're watching on the phone, on the social media. So this is very bad for the digestion, you know. And if you eat, you concentrate on eating, and that will help your digestion. And if Right. your mind is somewhere, like you watching the phone or TV and you eating, Right. so it's not a good way to, you know. So to anything digest, you yeah. do, concentrate, do one thing. Okay. You know, that would be good for you and you can do properly. Other than that, if you're driving and you're watching on the phone and you're listening on the music and, you know, like all these kind of things, Right. so your body function doesn't go proper, you know. Okay. So if you eat, you just eat. Eat. Right. Don't be on the phone. This Be is focused today's on it. advice is that stay away from social media too much. You know, like if it's you're spending too much time, that's not good. Right. And then while you eating, don't use the phone. It is so important, and I think, Dr. Choudry, I'm still away from social media, I have to say. Good. I think we should bring a program one day. Of course, we talk about homeopathy, about lifestyle. Right. I can go on and on with Dr. Choudry on this, you know, people who are so much addicted to the phone and social media, and you go out with your friends and stuff, and they all are just on the phone and not even having a conversation with each other. Right. I think that really, really triggers me. It's like, oh my God, what's the point? You know, you go out, you want to hang out with your Right. friends or Yeah, family, whatever. you're on the phone. And then just put the phone away and then Yes. have the conversation. This is a really, really, I feel a big thing that's going on in these days. But we'll talk about that some other time. Dr. Choudry, thank you so much again You're for welcome. being here. It was always You're welcome. wonderful for enlightening us with great ideas and giving us more knowledge about homeopathy and herbal. You're We'll welcome. see you next Thursday. Okay. And thank you Thank so you. much to everyone who are tuned in today. And if you have any questions, you can, of course, reach out to Dr. Choudry on his WhatsApp number for all those people who are not in New York, nationwide, who are you know, somewhere in the world. He doesn't just treat people in New York or nationwide. He treats people everywhere in the world that he gets calls from. So if you have somebody or if you know somebody, if you want to give them the number, please do. And then he can help them over the phone. And of course, the medication, homeopathy and herbal products can be mailed also to your home. So thank you so much again for tuning in, and we'll see you next Thursday. Sat Sri Akal.